ਮਸੀਹ ਪਰਮਾਤਮਾ ਵੱਲੋਂ ਸਾਡੀਆਂ ਜਾਨਾਂ ਨੂੰ ਬਚੀਆਂ। ਨੌਜਵਾਨੀ ਆ ਪੰਜਾਬ ਦੀ, ਉਹ ਇਸ ਤਰ੍ਹਾਂ ਖਤਮ ਹੋ ਰਹੀ ਆ। ਇੱਕ ਨੂੰ ਤਾਂ ਮੁੰਡੇ ਨੂੰ ਸੁਣਦਾ ਨਹੀਂ ਪਿਆ, ਸਰਕਾਰ ਵੱਲੋਂ ਤਾਂ ਨੌਕਰੀਆਂ ਦੀ ਕੋਈ ਆਸ ਨਹੀਂ ਹੈਗੀ। ਇਹਨਾਂ ਦਾ ਕੰਮ ਬੰਦ ਕਰਾਵਾਂਗੇ, 2 ਨੰਬਰ ਦਾ ਕੰਮ ਇਲੀਗਲ ਕੰਮ ਕਰਦੇ। ਅੱਜ ਦੁਪਹਿਰ ਦੇ 12 ਵਜੇ ਦੇ ਕਰੀਬ ਇੱਕ ਗੱਡੀ 'ਤੇ ਹਮਲਾ ਹੁੰਦਾ ਅਤੇ ਉਹਦੇ ਵਿੱਚ ਨੌਜਵਾਨਾਂ ਨੂੰ ਕਾਫੀ ਸੱਟਾਂ ਵੀ ਮਾਰੀਆਂ ਜਾਂਦੀਆਂ ਨੇ। ਇੱਟਾਂ ਰੋੜੇ ਦਾ ਜੋ ਦ੍ਰਿਸ਼ ਹੈ ਉਹ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਤੁਹਾਨੂੰ ਆਪਣੇ ਦਿਖਾਵਾਂਗੇ। ਅਤੇ ਕੁਝ ਵਿਅਕਤੀਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਕਿਸੇ ਰੰਜਿਸ਼ ਨੂੰ ਲੈ ਕੇ, ਉਹ ਕੀ ਗੱਲਬਾਤ ਹੈ ਸਾਰੀ ਅਸੀਂ ਪਹੁੰਚੇ ਹਾਂ ਸਿਵਲ ਹਸਪਤਾਲ ਦੇ ਵਿੱਚ। ਅਤੇ ਇੱਥੇ ਜੋ ਪੇਸ਼ੈਂਟ ਨੇ ਇੱਥੇ ਦਾਖਲ ਨੇ, ਜੋ ਕਿ ਕਾਫੀ ਗੰਭੀਰ ਸੱਟਾਂ ਇਹਨਾਂ ਦੇ ਲੱਗੀਆਂ ਹੋਈਆਂ ਨੇ। ਅਤੇ ਜਾਣਦੇ ਹਾਂ ਸਾਰੀ ਗੱਲਬਾਤ ਕੀ ਇਹ ਵਾਰਦਾਤ ਹੋਈ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ? ਮੇਰਾ ਨਾਮ ਪਰਮਜੀਤ ਸਿੰਘ ਪਾਲਾ ਭਾਅ ਜੀ। ਮੈਂ ਆਰਡੀ ਇੰਟਰਪ੍ਰਾਈਜ਼ ਦੇ ਵੱਲੋਂ ਰੇਡ ਪਾਰਟੀ ਇੰਚਾਰਜ ਦਾ ਕੰਮ ਕਰਦਾ। ਸਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਇਸਲਾਮਾਬਾਦ ਤੋਂ ਰਹਿ, ਨਿਊ ਸ਼ਾਂਤੀ ਨਗਰ ਬਜਵਾੜਾ ਇਸਲਾਮਾਬਾਦ ਤੋਂ ਰਹਿਣ ਵਾਲਾ। ਅਤੇ ਕੱਲ੍ਹ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਭਗਤ ਨਗਰ, ਜੋ ਕਿ ਪਹਿਲਾਂ ਵੀ ਨਜਾਇਜ਼ ਸ਼ਰਾਬ ਦਾ ਧੰਦਾ ਚੱਲਦਾ, ਉੱਥੇ ਸ਼ਰਾਬ ਪਈ ਹੋਈ ਹੈ ਕਾਫੀ ਮਾਤਰਾ ਦੇ ਵਿੱਚ। ਅਤੇ ਅਸੀਂ CIS ਸਟਾਫ ਹੁਸ਼ਿਆਰਪੁਰ ਨੂੰ ਨਾਲ ਲੈ ਕੇ ਰੇਡ ਕੀਤਾ ਅਤੇ ਸਾਡਾ ਰੇਡ ਵੀ ਸਫਲ ਰਿਹਾ ਅਤੇ ਉੱਥੋਂ ਸ਼ਰਾਬ ਵੀ ਮਿਲ ਗਈ ਅਤੇ 2 ਵਿਅਕਤੀ ਵੀ ਉਹਨਾਂ ਦੇ ਕਾਬੂ ਹੋ ਗਏ। ਉਹ ਪਰਚਾ ਕਰਵਾ ਰੇਡ ਕਿੱਥੇ ਮਾਰੀ ਸੀ ਜੀ? ਭਗਤ ਨਗਰ ਦੇ ਵਿੱਚ, ਪਾਲੋ ਪ੍ਰਧਾਨ ਕਹਿੰਦੇ ਆ, ਉਹਨਾਂ ਦੇ ਮਾਰੀ ਸੀ। ਆਪ ਤਾਂ ਉਹਨਾਂ ਦੀ ਡੈਥ ਹੋ ਗਈ ਆ, ਖਰੇ ਉਹਨਾਂ ਦੇ ਬੇਟੇ ਕੰਮ ਕਰਦੇ ਸ਼ਰਾਬ ਦਾ, ਉਹਨਾਂ ਦੇ ਘਰ ਰੇਡ ਮਾਰੀ ਸੀ। ਇਹੀ ਰੰਜਿਸ਼ ਨੂੰ ਰੱਖਦੇ ਆ ਉਹਨਾਂ ਨੇ ਭਾਅ ਜੀ, ਸਾਡਾ ਪਿੱਛਾ ਕਰਕੇ ਇੱਕ ਗੱਡੀ ਸਾਡੀ ਗੱਡੀ ਦੇ ਅੱਗੇ ਲਾ ਕੇ ਹਰਦੋ ਖਾਨਪੁਰ ਠੇਕੇ ਦੇ ਸਾਹਮਣੇ ਸਾਡੇ, ਅਤੇ ਇੱਕ ਗੱਡੀ ਪਿੱਛੇ ਲਾ ਕੇ ਬਾਕੀ ਐਕਟਿਵਾ ਸਵਾਰ 20-25 ਜਣੇ ਹੋਣੇ ਆ ਤਕਰੀਬਨ। ਅਤੇ ਸਾਡੇ ਪਿਸਤੌਲ ਦੀ ਨੋਕ 'ਤੇ ਗੱਡੀ ਰੁਕਵਾਈ ਮੂਹਰੇ ਜਦੋਂ ਗੱਡੀ ਲਾਈ, ਉਸ ਤੋਂ ਬਾਅਦ ਕਿਰਪਾਨਾਂ ਨਾਲ, ਇੱਟਾਂ ਨਾਲ ਅਤੇ ਡੰਡਿਆਂ ਨਾਲ ਸਾਡੀ ਗੱਡੀ ਉੱਤੇ ਹਮਲਾ ਕਰਤਾ। ਸ਼ੀਸ਼ੇ ਭੰਨਤੇ, ਸਾਨੂੰ ਗੱਡੀਆਂ 'ਚੋਂ ਬਾਹਰ ਕੱਢ ਰਹੇ ਸੀ, ਸਾਡੇ ਮਾਰ ਰਹੇ ਸੀਗੇ। ਅਤੇ ਸਾਡੇ ਕੋਲ ਤਕਰੀਬਨ 70-80 ਹਜ਼ਾਰ ਰੁਪਈਆ ਕੈਸ਼ ਨਾ ਵੀ ਖੋ ਕੇ ਲੈ ਗਏ। ਅਤੇ ਨਾਲ ਦੇ ਜਿਹੜੇ ਮੇਰਾ ਸਾਥੀ ਮੁੰਡਾ ਡਰਾਈਵਰ ਸੀ ਪੰਮਾ, ਉਹਦੇ ਵੀ ਕਾਫੀ ਸੱਟਾਂ ਲੱਗੀਆਂ। ਅਤੇ ਪਿੱਛੇ ਜਿਹੜਾ ਮੁੰਡਾ ਬੈਠਾ ਸੀ ਉਹਦੇ ਵੀ, ਤਿੰਨਾਂ ਦੇ ਸਾਡੇ ਕਾਫੀ ਸੱਟਾਂ ਆਪਣੇ ਵੱਲੋਂ ਸਾਨੂੰ ਮਾਰ ਕੇ ਸੁੱਟ ਗਏ ਸੀ। ਜਿਹੜਾ ਮਨੀ ਸੀਗਾ ਮੁੰਡਾ, ਇਹ ਉਹ ਕਹਿ ਕੇ ਚਲ ਗਿਆ ਸੀ ਕਿ ਪਾਲਾ ਇਹਨਾਂ ਦਾ ਕੰਮ ਹੋ ਗਿਆ, ਪਾਲੇ ਉਹਨਾਂ ਦਾ ਕੰਮ ਹੋ ਗਿਆ, ਚਲੋ ਹੁਣ ਚਲੇ ਗਿਆ। ਆਪਣੇ ਵੱਲੋਂ ਸਾਨੂੰ ਉਹ ਮਾਰ ਕੇ ਸੁੱਟ ਗਏ ਸੀ। ਦਿਨ ਦਿਹਾੜੇ 12 ਵਜੇ ਇਹ ਕੰਮ ਹੋਇਆ ਸਾਡੇ ਭਾਅ ਜੀ। ਅਤੇ ਕਿੰਨੇ ਜਣੇ ਸੀ ਤੁਸੀਂ ਗੱਡੀ ਦੇ ਵਿੱਚ? ਗੱਡੀ ਦੇ ਵਿੱਚ 3 ਜਣੇ ਸੀ ਅਤੇ ਉਹ 20-25 ਜਣੇ ਸੀਗੇ। ਅੱਛਾ, 20-25 ਜਣਿਆਂ ਤੁਹਾਡੇ 'ਤੇ ਹਮਲਾ ਕੀਤਾ? 20-25 ਜਣਿਆਂ ਦੇ ਤਕਰੀਬਨ ਸਾਡੇ 'ਤੇ ਹਮਲਾ ਕੀਤਾ। ਤੁਸੀਂ ਉੱਥੇ ਪੁੱਛ ਸਕਦੇ ਆ ਹਾਤੇ ਵਾਲਿਆਂ ਨੇ, ਜਿਨ੍ਹਾਂ ਨੇ ਫੜ ਕੇ ਸਾਨੂੰ ਬਾਅਦ 'ਚੋਂ ਅੰਦਰ ਬਿਠਾਇਆ ਅਤੇ ਪਾਣੀ ਪੂਣੀ ਪਿਲਾਇਆ। ਉਹਨਾਂ ਸਾਰੇ ਖਲਦੋ ਖਾਨਪੁਰ ਅੱਡੇ ਨੇ ਦੇਖਿਆ ਕਿ ਉਹਨਾਂ ਨੂੰ ਕਾਨੂੰਨ ਦੀ ਕੋਈ ਪਰਵਾਹ ਨਹੀਂ ਹੈਗੀ। ਇੱਕ ਤਾਂ ਸ਼ਰਾਬ ਵੇਚਦੇ ਬਾਈ 2 ਨੰਬਰ ਦੀ, ਉਸ ਤੋਂ ਬਾਅਦ ਠੇਕੇਦਾਰਾਂ ਨਾਲ ਹੀ ਇਸ ਤਰ੍ਹਾਂ ਦਾ ਵਿਹਾਰ ਕਰਦੇ। ਉਹਨਾਂ ਨੂੰ ਕਾਨੂੰਨ ਦੀ ਕੋਈ ਪਰਵਾਹ ਨਹੀਂ, ਜਿਹੜਾ ਦਿਨ ਦਿਹਾੜੇ ਇੱਦਾਂ ਦਾ ਹਮਲਾ ਕੀਤਾ, ਇੰਨਾ ਖਤਰਨਾਕ ਹਮਲਾ ਕੀਤਾ। ਮਸੀਹ ਪਰਮਾਤਮਾ ਵੱਲੋਂ ਸਾਡੀਆਂ ਜਾਨਾਂ ਨੂੰ ਬਚੀਆਂ। ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਜਿਹੜੀ ਆ ਕਹਿ ਰਹੀ ਆ ਕਿ ਲੁੱਟਾਂ ਖੁਆਂ ਦੀਆਂ ਵਾਰਤਾਂ ਅਤੇ ਜਿਹੜੇ ਲੜਾਈ ਝਗੜੇ ਦੀਆਂ ਵਾਰਤਾਂ ਜਾਂ ਹਮਲੇ ਦੀਆਂ ਵਾਰਤਾਂ ਇਹਨਾਂ ਤੋਂ ਨੱਥ ਪਾਈ ਜਾ ਰਹੀ ਆ, ਪਰ ਦੂਜੇ ਪਾਸੇ ਦੇਖਿਆ ਜਾਵੇ ਜੇ ਇਹ ਆਪਾਂ ਜ਼ਮੀਨੀ ਪੱਧਰ ਹਾਲਾਤ ਦੇਖਦੇ ਹਾਂ ਅਤੇ ਇਹਨਾਂ ਹਾਲਾਤਾਂ ਨੂੰ ਦੇਖ ਕੇ ਇੰਝ ਲੱਗਦਾ ਕਿ ਜਿਹੜਾ ਨੌਜਵਾਨੀ ਆ ਪੰਜਾਬ ਦੀ ਉਹ ਇਸ ਤਰ੍ਹਾਂ ਖਤਮ ਹੋ ਰਹੀ ਆ। ਕਿੱਥੇ ਆ ਪੰਜਾਬ ਸਰਕਾਰ ਜਾਂ ਕਿੱਥੇ ਭਗਵੰਤ ਮਾਨ ਜੋ ਆਪਣੇ ਰੋਜ਼ ਦੇ ਇਹਨਾਂ ਦੇ ਐਲਾਨ ਹੁੰਦੇ ਨੇ, ਅਤੇ ਕਿਉਂ ਨਹੀਂ ਉਹ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰ ਸਕਦੇ? ਪੁਲਿਸ ਅਧਿਕਾਰੀਆਂ ਨੂੰ ਵੀ ਇਹਨਾਂ ਵੱਲੋਂ ਹਦਾਇਤਾਂ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਜਿਹੜੇ ਇਸ ਤਰ੍ਹਾਂ ਦੇ ਮੁਜਰਮ ਹੁੰਦੇ ਨੇ ਜੋ
ਅਣਪਛਾਤੇ ਵਿਅਕਤੀ ਵੀ ਕਈ ਹਮਲਾ ਕਰਦੇ ਨੇ ਜਾਂ ਕੋਈ ਕਿਸੇ ਰੰਜਿਸ਼ ਨੂੰ ਲੈ ਕੇ ਹਮਲਾ ਕਰਦੇ ਨੇ, ਉਹਨਾਂ ਨੂੰ ਫੜ ਕੇ ਕੰਟਰੋਲ ਕੀਤਾ ਜਾਵੇ ਜਾਂ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਸੋ ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਵਿੱਚ ਵੀ ਅੱਜ ਜਿਹੜਾ ਹਮਲਾ ਹੋਇਆ ਅਤੇ ਇਸ ਦੇ ਹਮਲੇ ਦੇ ਤਹਿਤ ਤਿੰਨ ਨੌਜਵਾਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਆਪਣੇ ਵੱਲੋਂ ਜਾਨੋਂ ਮਾਰ ਕੇ ਉਹਨਾਂ ਨੇ ਇਹ ਕੰਮ ਖਤਮ ਕਰਤਾ ਸੀ, ਪਰ ਫਿਰ ਵੀ ਪਰਮਾਤਮਾ ਸ਼ੁਕਰ ਆ ਕੇ ਇਹਨਾਂ ਦੀ ਜਾਨ ਬਚ ਗਈ। ਅਤੇ ਕੱਢ ਕੇ ਕਹਿ ਕੇ ਗਏ ਕਿ ਹੁਣ ਭੈਣ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢ ਕੇ ਕਹਿ ਗਏ ਕਿ ਹੁਣ ਤੁਸੀਂ ਰੇਡ ਮਾਰ ਕੇ ਦੇਖਿਓ ਭਗਤ ਨਗਰ ਦੇ ਵਿੱਚ, ਕਿੰਨਾ ਤੁਹਾਨੂੰ ਮਾਰ ਕੇ ਛੇ ਸਿੱਟ ਚੱਲੇ ਕੋ, ਦੁਬਾਰਾ ਕੋਈ ਰੇਡ ਨਹੀਂ ਮਾਰੂਗਾ ਭਗਤ ਨਗਰ ਦੇ ਵਿੱਚ। ਇੰਨੀ ਜ਼ਿਆਦਾ ਗੁੰਡਾਗਰਦੀ ਕੀਤੀ ਉਹਨਾਂ ਨੇ ਭਾਜੀ, ਬਹੁਤ ਜ਼ਿਆਦਾ, 5-7 ਮਿੰਟ ਗੁੰਡਾਗਰਦੀ ਔਰ ਨੰਗਾ ਨਾਚ ਕੀਤਾ। ਅਤੇ ਕਿਵੇਂ ਦੇਖਦੇ ਹੋ ਕਿ ਸਰ ਤੁਹਾਡੇ 'ਤੇ ਹਮਲਾ ਹੋਇਆ ਅਤੇ ਜੋ ਮਾਹੌਲ ਹੈ ਉਹ ਵਿਗੜਦਾ ਜਾ ਰਿਹਾ, ਅਤੇ ਕਿਸੇ ਵੀ ਜੋ ਵਿਅਕਤੀ ਹੈ ਕੋਈ ਵੀ ਇਨਸਾਨ ਹੈ ਉਹਦੀ ਜਾਨਮਾਲ ਦੀ ਰਾਖੀ ਕਿੱਦਾਂ ਹੋਵੇਗੀ ਫਿਰ? ਭਾਈ ਬੰਦਾ ਸੇਫ ਹੀ ਨਹੀਂ, ਜੇ ਦਿਨ ਦਿਹਾੜੇ GT ਮੇਨ ਰੋਡ ਉੱਤੇ ਇੱਦਾਂ ਹਮਲਾ ਹੋ ਰਿਹਾ, 1 ਕਿਲੋਮੀਟਰ ਅੱਗੇ 112 ਦੀ ਉਹ ਕੀਆ ਗੱਡੀ ਖੜ੍ਹੀ ਹੁੰਦੀ ਹੈ, ਚੌਂਕ 'ਚ ਨਾਕੇ ਲੱਗੇ ਹੁੰਦੇ ਆ, ਇੱਦਾਂ ਦਾ ਕੁਛ ਵੀ ਬੰਦਾ ਕਰਕੇ ਜਾ ਸਕਦਾ। ਤਾਂ ਤੁਹਾਡੇ ਨਾਲ ਦੇ ਸਾਥੀਆਂ ਦੀ ਹਾਲਤ ਕਿਵੇਂ ਆ? ਉਹ ਵੀ ਗੰਭੀਰ ਰੂਪ 'ਚ, ਉਹਨਾਂ ਦੇ ਵੀ ਭਾਅ ਜੀ ਕਾਫੀ ਸੱਟਾਂ ਲੱਗੀਆਂ। ਇੱਕ ਨੂੰ ਤਾਂ ਮੁੰਡੇ ਨੂੰ ਸੁਣਦਾ ਨਹੀਂ ਪਿਆ, ਉਹਦਾ ਨਾਂ ਵੀ ਪਰਮਜੀਤ ਹੀ ਹੈ, ਅਤੇ ਦੂਸਰਾ ਮੁੰਡਾ ਸ਼ੇਰਾ ਵਾ, ਅਤੇ ਉਹਦੀ ਵੀ ਗੰਭੀਰ ਹਾਲਤ ਆ ਕਾਫੀ। ਅਤੇ ਸਾਰਾ ਜਾਣ ਕੇ ਆਪਣੇ ਵੱਲ ਤਾਂ ਮਾਰ ਕੇ ਸਿੱਟ ਕੇ ਚਲੇ ਗਏ ਸੀ ਸਾਨੂੰ, ਅਤੇ ਉਹ ਤਾਂ ਹਾਤੇ ਵਾਲੇ ਮੁੰਡਿਆਂ ਨੇ ਹਿੰਮਤ ਕਰਕੇ, ਸਾਡੇ ਸੇਲਮੈਨ ਨੇ ਹਿੰਮਤ ਕਰਕੇ, ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਗੱਡੀ 'ਚੋਂ ਕੱਢ ਕੇ ਥੱਲੇ ਉਤਾਰ ਕੇ ਪਾਣੀ ਪੂਣੀ ਪਿਲਾਇਆ, ਅਤੇ ਜਾਨੂੰ ਭਾਅ ਜੀ ਹੁਣੀ ਆਏ, ਅਤੇ ਫੇਰ ਅਸੀਂ ਇੱਥੇ ਸਿਵਲ ਹੋਸਪਿਟਲ ਆਏ। ਅਤੇ ਨਾਲ ਦੇ ਜਿਹੜੇ ਸਾਥੀ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਸੀ? ਜਿਹੜਾ ਮੇਰੇ ਨਾਲ ਦੇ ਸਾਥੀ ਉਹ ਅੰਮ੍ਰਿਤਸਰ ਆਪਣੇ ਰਈਏ ਲਾਗੇ ਦੇ ਰਹਿਣ ਵਾਲੇ ਆ, ਇੱਥੇ ਕੰਮ ਕਰਨ ਆਏ ਆ। 13-14 ਹਜ਼ਾਰ 'ਤੇ ਸਰ ਨੌਕਰੀਆਂ 'ਤੇ ਆਪਾਂ ਕੰਮ 'ਤੇ ਲੱਗੇ ਹੋਏ ਹਾਂ, ਸਰਕਾਰ ਵੱਲੋਂ ਤਾਂ ਨੌਕਰੀਆਂ ਦੀ ਕੋਈ ਆਸ ਨਹੀਂ ਹੈਗੀ। ਇੱਕ ਪਾਸੇ ਸਰਕਾਰ ਕਹਿੰਦੀ ਹੈ ਬਈ ਆਪਣਾ ਕੰਮ ਕੋਈ ਵੀ ਕਰੋ ਤਾਂ ਉਹ ਵੀ ਇੱਕ ਨੌਕਰੀ ਹੈ, ਜੇ ਨੌਕਰੀ ਕਰਦੇ ਤਾਂ ਇਹ 'ਚ ਵੀ ਕੋਈ ਸੇਫ ਨਹੀਂ ਹੈ, ਬੰਦਾ ਕਿਸੇ ਵੇਲੇ ਵੀ ਕੋਈ ਇੱਦਾਂ ਦਾ ਹਮਲਾ ਹੋ ਕੇ ਜਾਣ ਦਾ ਖਤਰਾ ਬਣਿਆ ਰਹਿੰਦਾ। ਉਹ ਕਹਿੰਦਾ ਧਮਕੀਆਂ ਦਿੰਦੇ ਆ ਫੋਨ ਕਰਕੇ, ਅਸੀਂ ਤੁਹਾਨੂੰ ਮੈਸੇਜ ਵੀ ਕਹੀ ਦੇ ਦੇਵਾਂ, ਬਕਾਇਦਾ ਧਮਕੀਆਂ ਦਿੰਦੇ ਫੋਨ ਵਟਸਐਪ 'ਤੇ ਫੋਨ ਕਰਕੇ ਕਿ ਤੁਸੀਂ ਰੇਡ ਕਰਕੇ ਦੇਖਿਓ, ਜੇ ਤੁਹਾਡੇ 'ਚ ਹਿੰਮਤ ਹੋਈ ਤੁਸੀਂ ਰੇਡ ਕਰਕੇ ਦੇਖਿਓ, ਅਸੀਂ ਬਾਅਦ 'ਚ ਤੁਹਾਨੂੰ ਦੱਸਾਂਗੇ। ਸਾਨੂੰ ਕਈ ਵਾਰ ਇੱਦਾਂ ਚਾਂਸ ਇਹ ਕਰ ਚੁੱਕੇ। ਅਤੇ ਜਿਹੜੀ ਤੁਸੀਂ ਰੇਡ ਕੀਤੀ ਸੀ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ ਰੰਜਿਸ਼ ਸੀ ਇਹਨਾਂ ਦੀ ਆਪਸ ਦੇ ਵਿੱਚ? ਇਹ ਸਰ ਆਪਣਾ ਇਹ ਚਾਹੁੰਦੇ ਆ ਕਿ ਸਾਡੀ ਸ਼ਰਾਬ ਵਿਕਣੀ ਬੰਦ ਨਾ ਹੋਵੇ, ਇਹ ਸਾਡੇ ਮੁਹੱਲਿਆਂ 'ਚ ਨਾ ਇਹ ਪੁਲਿਸ ਲੈ ਕੇ ਆ, ਅਤੇ ਜੇ ਸਾਡੇ ਮਾਲਕਾਂ ਦੀ ਸੇਲ ਨਹੀਂ ਹੋਊਗੀ ਤਾਂ ਸਾਡੇ ਠੇਕੇਦਾਰ ਨੂੰ ਲੋਸ ਹੋਊਗਾ, ਅਸੀਂ ਤਾਂ ਇਹਨਾਂ ਦਾ ਕੰਮ ਬੰਦ ਕਰਾਵਾਂਗੇ, 2 ਨੰਬਰ ਦਾ ਕੰਮ ਇਲੀਗਲ ਕੰਮ ਕਰਦੇ। ਹੁਣ ਕੀ ਮੰਗ ਕਰਦੇ ਤੁਸੀਂ? ਹੁਣ ਤਾਂ ਇਹੀ ਮੰਗ ਕਰਦੇ, ਪਹਿਲਾਂ ਤਾਂ ਇਨਸਾਫ ਦਵਾ ਜਾਵੇ, ਜਿਹੜਾ ਜਿੰਨੀਆਂ ਸੱਟਾਂ ਦੇਣ ਦਿਹਾੜੇ ਗੁੰਡਾਗਰਦੀ ਕੀਤੀ ਆ, ਅਸੀਂ ਵੀ ਸਾਰੇ ਜਿੰਨੇ ਵੀ ਤਿੰਨੇ ਮੁੰਡੇ ਬਾਲ ਬੱਚਿਆਂ ਵਾਲੇ ਆਪਣੇ ਪਰਿਵਾਰ ਨੂੰ ਪਾਲਣ ਲਈ ਕੰਮ 'ਤੇ ਲੱਗੇ ਹਾਂ, ਇੰਨਾ ਧੱਕਾ ਕਰਕੇ ਗਏ ਆ, ਉਸ ਇਹਨਾਂ 'ਤੇ ਮੰਨਦਾ ਜੋ ਵੀ ਕਾਰਵਾਈ ਹੈ ਬੰਦ ਕੀਤੀ ਜਾਵੇ। ਅਤੇ MLR ਕੱਟ ਹੋ ਗਈ, ਕੋਈ MLR ਵਗੈਰਾ ਸਭ ਕੁਝ ਕੱਟ ਹੋ ਗਿਆ, ਬਿਆਨ ਹੋ ਗਿਆ ਪੁਲਿਸ ਕੋਲ, ਆਈ ਪੁਲਿਸ? ਪੁਲਿਸ ਆਈ, SHO ਸੇਖੋ ਸਾਹਿਬ ਆਏ ਆ, ਖੁਦ ਆਏ, 2 ਵਾਰ ਆ ਕੇ ਗਏ ਆ। ਅੱਛਾ, ਹਾਂਜੀ। ਅਤੇ ਲੱਗਦਾ ਕਿ ਇਨਸਾਫ ਮਿਲੇਗਾ? ਦੇਖੋ ਜੀ, ਜਿਸ ਹਿਸਾਬ ਨਾਲ ਪੁਲਿਸ ਦਾ ਰਵੱਈਆ ਲੱਗਦਾ, ਪੁਲਿਸ ਇਨਸਾਫ ਤਾਂ ਦਵਾਊਗੀ, ਬਟ ਹੋਰ ਟਾਈਮ ਲਾਊਗੇ। ਹੁਣ ਤੱਕ ਤਾਂ ਉਹਨਾਂ ਨੂੰ ਲੈ ਆਉਣਾ ਚਾਹੀਦਾ। ਸੋ ਇਹਨਾਂ ਨੌਜਵਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਵਿਅਕਤੀਆਂ ਨੇ ਵੀ ਇਹਨਾਂ 'ਤੇ ਹਮਲਾ ਕੀਤਾ, ਚਾਹੇ ਉਹ 10 ਨੇ, ਚਾਹੇ ਉਹ 12 ਨੇ, ਚਾਹੇ ਉਹ 20 ਨੇ, ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਇਹਨਾਂ ਵੱਲੋਂ ਕਿਹਾ ਗਿਆ ਸਾਡਾ ਵੀ ਪਰਿਵਾਰ ਹੈ, ਅਤੇ ਸਾਡੇ ਪਰਿਵਾਰ ਦੀ ਸੁਰੱਖਿਆ ਕੌਣ ਕਰੇਗਾ ਜੇ ਇਸ ਤਰ੍ਹਾਂ ਦੇ ਹਮਲੇ
ਇਸ ਤਰ੍ਹਾਂ ਦੇ ਹੋਰ ਵੀ ਨੌਜਵਾਨਾਂ 'ਤੇ ਹੁੰਦੇ ਹੋਣਗੇ ਅਤੇ ਉਹਨਾਂ ਦੀ ਆਤਮ ਰੱਖਿਆ ਵਾਸਤੇ ਕੌਣ ਜ਼ਿੰਮੇਵਾਰ ਹੈ? ਇਸ ਦਾ ਜਵਾਬ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਖੁਦ ਬਣਦੀ ਹੈ ਅਤੇ ਇਹਨਾਂ ਦੀ ਰੱਖਿਆ ਕਰਨ ਲਈ ਪੰਜਾਬ ਪੁਲਿਸ ਤੈਨਾਤ ਹੋਣੀ ਚਾਹੀਦੀ ਹੈ ਅਤੇ ਜਿਹੜੀ ਪੰਜਾਬ ਪੁਲਿਸ ਦਾ ਇੱਕ ਫਰਜ਼ ਹੈ ਸ਼ਹਿਰ ਵਾਸੀਆਂ ਦੀ ਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। GBC ਅਪਡੇਟ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ। ਜਿਹੜਾ ਠੇਕੇ 'ਤੇ ਜਿਹੜਾ ਹਮਲਾ ਹੋਇਆ, ਕਿਹਨਾਂ ਲੋਕਾਂ ਨੇ ਕੀਤਾ ਜਾਂ ਕਿੰਨੇ ਬੰਦੇ ਜ਼ਖਮੀ ਹੋਏ ਕੀ ਜਾਣਕਾਰੀ? ਇੱਕ ਸਾਨੂੰ ਇਹ ਹੁਣੀ ਰੀਸੈਂਟਲੀ ਜਿਹੜੇ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ ਕਿ ਜਿਹੜੇ ਠੇਕੇਦਾਰ ਦੇ ਰਹਿੰਦੇ ਉਹਨਾਂ ਦੇ ਜਿਹੜੇ ਆ ਮਣੀ ਨਾਮ ਇੱਕ ਨੌਜਵਾਨ ਨੇ ਜਿਹੜਾ ਹਮਲਾ ਕੀਤਾ, ਇਹਦੇ ਸੰਬੰਧ ਵਿੱਚ ਅਸੀਂ ਸਿਵਲ ਹੋਸਪਿਟਲ ਪੁੱਜੇ ਅਤੇ ਡਾਕਟਰ ਦੀ ਸਾਹਿਬ ਦੀ ਜਿਹੜੀ MLR ਦੀ ਰਿਪੀਟ ਕਰ ਰਹੇ, ਜੋ ਬਿਆਨ ਦਰਜ ਕਰਾਉਣੇ ਉਸ ਐਸ ਪਰ ਸਟੇਟਮੈਂਟ ਜਿਹੜਾ ਆ ਜਿਹੜੀ ਮੁਕੱਦਮਾ ਦਰਜ ਕੀਤਾ ਜਾਵੇ। ਸਰ ਕਿੰਨੇ ਕੁ ਵਜੇ ਦਾ ਵਾਕਿਆ ਅਤੇ ਕਿੰਨੇ ਕੁ ਲੋਕ ਕਿੰਨੀਆਂ ਕੁ ਗੱਡੀਆਂ ਦੇ ਵਿੱਚ ਆਏ ਸੀ? ਬ੍ਰਦਰ ਇਹ 11-12 ਵਜੇ ਦੀ ਗੱਲ ਆ, ਸਾਨੂੰ ਹੁਣ ਇਨਫੋਰਮੇਸ਼ਨ ਆਈ ਇਹਦੇ ਸੰਬੰਧ ਵਿੱਚ। ਜਦੋਂ ਸਟੇਟਮੈਂਟ ਲਿਖਾਣਗੇ ਫਿਰ ਹੀ ਮੈਂ ਤੁਹਾਨੂੰ ਕਲੀਅਰ ਦੱਸ ਸਕਦਾ। ਅਤੇ ਜ਼ਖਮੀ ਕਿੰਨੇ ਹੋਏ? ਬ੍ਰਦਰ ਮੈਂ ਉਹੀ ਕਹਿ ਰਿਹਾ, 2 ਬੰਦੇ ਜ਼ਖਮੀ ਹੋਏ ਜੀ।